अस्सलाम वालेकुम जी, मैं थोड़ा अपना होस्ट बाबा जी, सेव हिस्टोरिकल प्लेसेस ऑफ द पाकिस्तान और सेव हिस्टोरिकल गुरुद्वारा एंड टेंपल्स ऑफ पाकिस्तान, हेरिटेज ऑफ पाकिस्तान पंजाब पेज, ये है मेरा पाकिस्तान। दिनाल आज मैं आया हुआ विलेज तख्त पड़ी। तख्त पड़ी जड़ा है ये रवात तो लेंदे आले पासे तकरीबन कोई 4.5 किलोमीटर फासले ते है, सागरी तो तकरीबन 8 to 10 किलोमीटर ला लवो। तो इस ए जगह जी है इस वेल जिथे मैं खलोता हुआ वहाँ, यह पिंड के तारीखी मुकामात ने, यह पिंड का खूह है, ठीक है जी। ए आगे थोड़ा जिना जरा एरिया ए चवा तख्त पड़ी है, और तख्त पड़ी के अगे तुसी देखो ए दो स्थान नज़र आ रहे हैं, एक स्थान है वे और दूसरा स्थान ए दो स्थान नज़र आ रहे हैं। जिहड़ी चीज़ मेरी समझ दे आ रही है, पिंड तो बाहर ऐसियां जिहड़ियां छोटियां छोटियां जगह जिहड़ियां ने, ए छोटे टंपस जिहड़े ने डैथ सेरेमनी वास्ते जिहड़े ने उन्हां नूं चूज़ किया जाता सी और उत्थे बनाए जाते सी। अज मेरे नाल ने सफ़र दे विच अपने ग्रुप एडमन प्यारा ननकाना साहब दे मिर्ज़ा साहब नाल ऐसे पिंड दे आमिर साहब को भी थोड़ी जी इन्फॉर्मेशन लवांगे, क्योंकि आमिर साहब खुद भी कन्वर्टेड मुसलमान ने, हिंदू मुसलमान हुए ने दो पीढ़ियां तो, उन्होंने काफ़ी इस जगह के मुतलक इन्फॉर्मेशन दी है, इत्थे दी सेवा कराई और उहदे मुतलक दस्या। मिर्ज़ा साहब का थोड़ा जहा इंट्रोडक्शन करवांदा जावां। मिर्ज़ा साहब हिस्टोरिकल प्लेसिस ते भी काम कर रहे हैं, इन्हां दी इस वक्त 3 किस्म दियां 4 किस्म दियां रिसर्चां चल रही ने, ये तकरीबन 5 to 6 बुक्स भी लिख चुके हैं, बड़े अच्छे दोस्त ने साडे, ठीक है जी, गाए बगाए शेयरिंग करते रहते हैं, सिख मुस्लिम फ्रेंडशिप मिशन ते भी, और अपना जिहड़ा अपना ग्रुप है साडा प्यारा ननकाना साहब। तो अज जिहड़ा अज दा दिन है, अज दी जिहड़ी ढलदी शाम है, यह साडी तख्त पड़ी दे नाम है, ऐ ने अपने मिर्ज़ा साहब, मिर्ज़ा बेग साहब, जिन्हें लोग नहीं देखे इन्हों, अपना आमिर साहब ने इत्थे पिंड नाल तलक है तख्त पड़ी नाल, आओ थोनों मैं लै चलना जरा इस टेंपल दे कोल। कुछ लोगों ने देखा होना कि मैं कर रहा सी काम शुरू ते आर्या भवन, आर्या भवन ते काम कर रहा सी, उत्थे मैं एंशंट गुरुद्वारे सब तो पहले छोटा गुरुद्वारा मैं उत्थे दिखाया सी, ठीक है जी, जिथों मैनू ए छोटे स्थानों का पता चलिया कि ए ग्रांत विच या पिंडां दे विच जिहड़े लोग इस जगह दे रहण वाले सन उन्हां नूं पता है कि इत्थे अजे छोटे छोटे टंपल्स जिहड़े सन उह हुंदे सन। मिर्ज़ा साहब ठीक जी, मैं थोड़ा अपना होस्ट बाबा जी, मैं थोड़े ना प्रोमिस किया है कि मैं कुछ ना कुछ ऐसा नया लेके आवांगा जिद उत्ते पहले किसी ने फोकस ना किया हो, जिहड़ा पहले किसी ने दिखाया ना हो, मैं ऐसा चीज़ां कंपोज करन जा रहा वहाँ। तो मेरे पिछे है जड़ा पिंड तख्त पड़ी दा ए डैमेज ए खस्ता हाल, एंशंट सिख टैंपल है, इस दे विच साइडां दे उत्ते बाबा गुरु नानक साहब दीआं तस्वीरां तक मौजूद ने, ठीक है जी, मैं तुहानूं क्लोज करके दिखाना वा। यह दूसरा स्थान है, बहुत दूसरा स्थान है, यह एक ही जगह दे उत्ते दो स्थान बने हुए ने, उधर दी जिहड़ी ज़्यादा सेवा कराई है वह हिंदू और सिख मिल के कराई है, और इस जगह की जिहड़ी तुहानूं सारी नज़र आ रही है वह सिखां दे हत्थां दी कीती होई है। मिर्ज़ा साहब जरा थोड़ी जिनी है इसकी बाउंड्री के मुतलक थोड़ा जिना निशान दसो जी, जी, जी। कि भी यह जिहड़े निशानात ने इत्थों यह शुरू होंदे सन, इत्थों तुसीं देखो हले भी पानी निकल रहा, यह पानी दिखाओ मिर्ज़ा साहब सर, यह पानी देख लो तुसीं, यह पानी हले भी निकल रहा है और यह नाल नाल सारे एरिए चो पानी निकलता है, दैट्स कॉल चूआ। चवा जड़ा है यह खिता पठवार या साल्ट रेंज दे च या पिंडी दे इलाके दे च जड़े चवे ने, इवें असी पहले भी दिखा सके हाँ चवा बाबा गुरु नानक, चवा खालसा, डेरा खालसा, ये जड़े चवे ने निके निके गुरु महाराज जिहड़े ने अपना पहले गुरु बाबा गुरु नानक साहब के नाम तो मशहूर ने, और यह स्थान के मुतलक मैनू पता चलिया कि बाबा गुरु नानक साहब जदों
ਇਸ ਇਲਾਕੇ ਦੇ ਪ੍ਰੀਚਿੰਗ ਵਾਸਤੇ ਆਏ ਜਾਂ ਸਿੱਖੀ ਦੇ ਹਿਸਾਬ ਨਾਲ ਦੁਨੀਆ ਨੂੰ ਰੋਸ਼ਨਾਸ ਕਰਾਉਣ ਵਾਸਤੇ ਆਏ ਤਾਂ ਇਹਨਾਂ ਜਗ੍ਹਾ ਤੋਂ ਨੰਗੇ ਨੇ ਫਿਰ ਉਹ ਜਗ੍ਹਾ ਜਿਹੜੀਆਂ ਨੇ ਬਾਬਾ ਗੁਰੂ ਨਾਨਕ ਸਾਹਿਬ ਦੇ ਨਾਮ ਤੋਂ ਮਤਸਿਤ ਕਰ ਦਿੱਤੀਆਂ ਗਈਆਂ ਜਾਂ ਦੂਸਰੇ ਗੁਰੂਆਂ ਦੇ ਨਾਮ ਤੋਂ ਜੀ। ਅਤੇ ਇਹ ਤੁਸੀਂ ਇਹ ਦੇਖੋ ਇਹਦੀ ਖਸਤਾ ਹਾਲਤ ਜਿਹੜੀ ਹੈ ਆਪਣੀ ਕਹਾਣੀ ਆਪ ਦੱਸ ਰਹੀ ਹੈ। ਮੈਂ ਕੋਈ ਪਰਦਾ ਨਹੀਂ ਪਾ ਰਿਹਾ, ਮੈਂ ਕੋਈ ਇਹ ਨਹੀਂ ਕਰ ਰਿਹਾ ਕਿ ਵੀ ਇਹ ਜਗ੍ਹਾ ਬਹੁਤ ਅੱਛੀ ਹੈ, ਬੜੀ ਅੱਛੀ ਹਾਲਤ ਵਿੱਚ ਹੈ। ਮਿਰਜ਼ਾ ਸਾਹਿਬ ਅੱਗੇ ਆਓ। ਇਹ ਦੇਖੋ ਤੁਸੀਂ, ਇਹ ਬਾਬਾ ਗੁਰੂ ਨਾਨਕ ਸਾਹਿਬ ਬੈਠੇ ਨੇ। ਇਹ ਬਾਬਾ ਗੁਰੂ ਨਾਨਕ ਸਾਹਿਬ ਬੈਠੇ ਨੇ ਔਰ ਇਹ ਕੋਈ ਮੈਡੀਕਲ ਉਹਨਾਂ ਦੇ ਦਿਖਾਇਆ ਇਸ ਜਗ੍ਹਾ ਦੇ ਉੱਤੇ, ਔਰ ਉਹਨਾਂ ਦਾ ਹੱਥ ਮੁਬਾਰਕ ਹੈ, ਇਹ ਉਹਨਾਂ ਦਾ ਚਿਹਰਾ ਮੁਬਾਰਕ ਹੈ, ਔਰ ਇਹ ਬਾਬਾ ਬਾਲਾ ਬੈਠੇ ਨੇ ਨਾਲ। ਠੀਕ ਹੈ ਜੀ, ਇਹ ਹੱਥ 'ਚ ਮੋਰਛਲ ਨੇ ਉਹਨਾਂ ਦੇ, ਆਹ ਮੋਰਛਲ ਕਰ ਰਹੇ ਨੇ ਇੱਥੇ। ਮਿਰਜ਼ਾ ਸਾਹਿਬ ਇੱਧਰ ਆਓ ਅੱਗੇ ਜੀ। ਇਹ ਦੇਖੋ, ਇਹ ਜ਼ਰਾ ਕਲੋਜ਼ ਕਰਕੇ ਦਿਖਾਓ। ਇਹਦੇ 'ਚ ਤਾਂ ਬਾਬਾ ਗੁਰੂ ਨਾਨਕ ਸਾਹਿਬ ਦੀ ਪਗੜੀ ਵੀ ਬਕਾਇਦਾ ਦਿਖਾਈ ਹੈ ਔਰ ਬਕਾਇਦਾ ਤੌਰ ਦੇ ਉੱਤੇ ਇਹਨਾਂ ਦੇ ਹੱਥ 'ਚ ਮਾਲਾ ਵੀ ਹੈ, ਮਾਲਾ ਜਾਫਰੇ ਨੇ, ਔਰ ਇਹ ਜਿਹੜੀ ਹੈ ਤਕੀਆ ਮਸਕਨ ਲਾਇਆ ਔਰ ਇੱਥੇ ਬੈਠੇ ਨੇ। ਇਹ ਬਾਰੀ ਜਿਹੜੀ ਹੈ ਇਹ ਖਰਾਬ ਹੋਈ ਹੈ। ਠੀਕ ਹੈ ਜੀ, ਮਿਰਜ਼ਾ ਸਾਹਿਬ ਇਹਦੇ ਅੰਦਰੋਂ ਇੱਕ ਵਾਰੀ ਜ਼ਰਾ ਥੋੜ੍ਹੀ ਜਿਹੀ ਨਜ਼ਰ ਮਰਵਾ ਦਿਓ। ਆਓ ਮੇਰੀ ਤੁਸੀਂ ਇਸ ਗੱਲ ਨਾਲ ਇਤਫਾਕ ਨਹੀਂ ਕਰੋਗੇ, ਮੈਨੂੰ ਲੋਕਲ ਲੋਕਾਂ ਨੇ ਪਹਿਲੇ ਵੀ ਦੱਸਿਆ ਔਰ ਅੱਜ ਵੀ ਦੱਸਿਆ ਕਿ ਅਫਗਾਨੀ ਮਾਈਗ੍ਰੇਟਿਡ ਲੋਕ ਜਿਹੜੇ ਨੇ ਅਫਗਾਨਿਸਤਾਨ ਤੋਂ ਆਏ ਹੋਏ ਜਿਹੜੇ ਮੁਹਾਜਰ ਨੇ ਉਹ ਕੰਮ ਖਰਾਬ ਕਰ ਰਹੇ ਨੇ। ਇਹ ਖਜ਼ਾਨੇ ਦੀ ਤਲਾਸ਼ ਹੋ ਰਹੀ ਹੈ ਇੱਥੇ, ਇੱਥੋਂ ਸੋਨਾ ਤਲਾਸ਼ ਕੀਤਾ ਗਿਆ, ਇਹ ਅਸਥਾਨਾਂ ਦੇ ਵਿੱਚੋਂ ਸੋਨਾ ਲੱਭ ਰਹੇ ਨੇ ਅਫਗਾਨੀ ਪਾਕਿਸਤਾਨ ਦੇ ਵਿੱਚ ਆ ਕੇ। ਖੁਦਾ ਦਾ ਨਾਂ ਹੈ, ਬੇੜਾ ਗਰਕ ਮਤ ਕਰੋ ਪਾਕਿਸਤਾਨ ਦਾ, ਪਾਕਿਸਤਾਨ ਦਾ ਨਾਮ ਬਦਨਾਮ ਮਤ ਕਰੋ। ਜੋ ਲੋਕ ਇਹ ਕੰਮ ਕਰ ਰਹੇ ਨੇ ਉਹਨਾਂ ਨੂੰ ਕੋ ਪਲੀਜ਼ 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 ਵੀਕਿਊ ਟਰੱਸਟ ਵੀ ਦੇਖੇ, ਵੀਕਿਊ ਟਰੱਸਟ ਇਹ ਦੇਖੇ ਕਿ ਇਹਨਾਂ ਸਥਾਨਾਂ ਦਾ ਕੀ ਹਾਲ ਕੀਤਾ ਹੈ। ਇਹ ਦੇਖਣਾ ਚਾਹੀਦਾ ਇਹਨਾਂ ਨੂੰ ਕਿ ਵੀ ਇਹ ਸਾਰਾ ਕੁਛ ਜਿਹੜਾ ਹੈ, ਇਹ ਸਥਾਨ ਹੈ, ਇਹਨੂੰ ਇੱਥੋਂ ਜਿਹੜਾ ਮੇਲੀ ਇਹਦੇ 'ਚੋਂ ਖਜ਼ਾਨਾ ਦੀਵਾਰਾਂ ਦੇ ਵਿੱਚੋਂ ਖਜ਼ਾਨਾ ਕੱਢਿਆ ਜਾ ਰਿਹਾ, ਸੋਨਾ ਲੱਭਿਆ ਜਾ ਰਿਹਾ, ਇਹ ਕੋਈ ਹਾਲਤ ਹੈ। ਫਿਰ ਕਹਿੰਦੇ ਨੇ ਕਿ ਮੁਸਲਮਾਨ ਬੁਰੇ ਨੇ, ਮੁਸਲਮਾਨ ਸਾਡੇ ਪੰਜਾਬ ਦੇ ਲੋਕ, ਖਿੱਤਾ ਪਟਵਾਰ ਦੇ ਲੋਕ ਇਹਨਾਂ ਸਾਰੀਆਂ ਚੀਜ਼ਾਂ ਨਾਲ ਬਹੁਤ ਪਿਆਰ ਕਰਦੇ ਨੇ। ਮਿਰਜ਼ਾ ਸਾਹਿਬ ਮੇਰਾ ਮੈਸੇਜ ਹੈ ਕਿ ਅਸੀਂ ਲੋਕ ਇਹਨਾਂ ਚੀਜ਼ਾਂ ਨੂੰ ਖਰਾਬ ਨਹੀਂ ਕਰਦੇ, ਨਾ ਸਾਡੇ ਲੋਕ ਖਰਾਬ ਕਰਦੇ ਨੇ। ਜਿਹੜੇ ਲੋਕ ਇੱਥੇ ਰੈਫਿਊਜੀਜ਼ ਆਏ ਹੋਏ ਨੇ, ਜਿਹੜੇ ਮਾਈਗ੍ਰੇਟਿਡ ਆਏ ਨੇ, ਉਹਨਾਂ ਨੂੰ ਇਹ ਜਗ੍ਹਾ ਖਰਾਬ ਕਰਦੇ ਪਏ ਨੇ, ਰਾਤ ਦੇ ਹਨੇਰੇ ਵਿੱਚ ਕਰਦੇ ਪਏ ਨੇ। ਕੁਝ ਲੋਕਾਂ ਨੇ ਪਕੜ ਕੇ ਪੁਲਿਸ ਦੇ ਹਵਾਲੇ ਵੀ ਕੀਤਾ, ਲੇਕਿਨ ਉਹਦੇ ਬਾਵਜੂਦ ਵੀ ਇਹ ਲੋਕ ਬਾਜ਼ ਨਹੀਂ ਆ ਰਹੇ ਨੇ। ਮਿਰਜ਼ਾ ਸਾਹਿਬ ਚਲੀਏ ਦੂਸਰੇ ਸਥਾਨ ਵੱਲ। ਬਿਲਕੁਲ, ਤੁਸੀਂ ਮਿਰਜ਼ਾ ਸਾਹਿਬ ਮੇਰੇ ਨਾਲ ਗਏ ਹੋ ਜਿੰਨੇ ਗੁਰਦੁਆਰੇ ਨੇ ਜੀ ਜੀ, ਬਿਲਕੁਲ, ਉਹਨਾਂ ਦੇ ਕਸ਼ਮੀਰੀ ਨੇ, ਹਾਂ ਠੀਕ ਹੈ ਜੀ, ਜਾਂ ਪਠਾਨ ਨੇ, ਜਾਂ ਪਠਾਨ ਨੇ ਔਰ ਉਹਨਾਂ ਨੇ ਬਿਲਕੁਲ ਚੀਜ਼ਾਂ ਦਾ ਬੜਾ ਗਰਕ ਕਰ ਦਿੱਤਾ। ਮੈਂ ਕਨਈਆ ਲਾਲ ਦੀ ਇਸ ਗੱਲ ਤੋਂ ਬਹੁਤ ਜ਼ਿਆਦਾ ਸਹਿਮਤ ਹਾਂ ਕਿ ਕਸ਼ਮੀਰੀ ਖਸ਼ਤ ਫਰੋਸ਼ਤ ਕਿਸੇ ਦੀ ਇਬਾਦਤ ਗਾਹ ਉਸ ਨੂੰ ਨੁਕਸਾਨ ਮਤ ਪਹੁੰਚਾਓ, ਮਾਫ਼ ਕਰ ਦਿਓ ਇਹਨਾਂ ਜਗ੍ਹਾ ਨੂੰ, ਇਹਨਾਂ ਲੋਕਾਂ ਨੂੰ, ਇਹਨਾਂ ਜਗ੍ਹਾ ਦਾ ਖੇੜਾ ਛੱਡ ਦਿਓ ਹੁਣ। ਬਿਲਕੁਲ, ਆਓ ਮੈਂ ਡਿਕਲੇਅਰ ਕਰ ਰਿਹਾ ਵਾਂ ਕਿ ਇਹ ਮੰਦਿਰ ਨਹੀਂ, ਇਹ ਇਨਸ਼ੀਅੰਟ ਜਿਹੜੇ ਨੇ ਗੁਰਦੁਆਰਾ ਟਾਈਪ ਜਗ੍ਹਾ ਨੇ ਜਿੱਥੇ ਲੋਕ ਬੈਠਦੇ ਸੀ ਆ ਕੇ, ਜਿੱਥੇ ਬਾਬਾ ਗੁਰੂ ਨਾਨਕ ਦੀ ਯਾਦ ਵਿੱਚ ਬੈਠਿਆ ਜਾਂਦਾ ਸੀ ਆ ਕੇ। ਮੈਂ ਉਹ ਤਸਵੀਰਾਂ ਵੀ ਦਿਖਾ ਦਿੱਤੀਆਂ ਨੇ, ਹੁਣ ਤਾਂ ਇਹਨਾਂ ਨੂੰ ਬਖਸ਼ ਦਿਓ, 92 ਚਲਾ ਗਿਆ, ਸਭ ਕੁਛ ਆਪਣੀ ਜਗ੍ਹਾ 'ਤੇ ਵਾਪਸ ਆ ਗਿਆ, ਖੁਦਾਰਾ ਨਾ ਕਰੋ। ਬੇਸ਼ੱਕ, ਬਿਲਕੁਲ, ਇਹ ਤੁਸੀਂ ਦੇਖੋ, ਇਹ ਟੈਂਪਲ ਦੀ ਹਾਲਤ ਤੁਸੀਂ ਦੇਖੋ, ਇਹਨਾਂ ਨੂੰ ਵੀ ਜਿਹੜਾ ਤਹਿਸ ਨਹਿਸ ਕੀਤਾ ਹੈ ਜਿਹੜਾ ਅਫਗਾਨੀਆਂ ਨੇ ਆ ਕੇ। ਕਿੰਨੀ ਬੁਰੀ ਗੱਲ ਹੈ, ਕੀ ਗੱਲ ਹੈ ਕਿ ਸਾਡੇ ਲੋਕਾਂ ਦੀਆਂ ਅੱਖਾਂ ਬੰਦ ਨੇ, ਪੰਜਾਬੀ ਇਹਨਾਂ ਨੂੰ ਰੋਕਦੇ ਨਹੀਂ ਹੈ। ਆਮਿਰ ਬਾਈ, ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਵੀ ਇਹ ਲੋਕ ਇਹਨਾਂ ਨੂੰ ਕਿਉਂ ਨਹੀਂ ਰੋਕਦੇ ਨੇ ਇੱਥੇ? ਸਰ, ਇਹਨਾਂ ਨੂੰ ਬਹੁਤ ਰੋਕਿਆ, ਇਹਨਾਂ ਨੂੰ ਬੰਦੇ ਪੁਲਿਸ ਨੇ ਵਾਲਿਆ ਵੀ ਕੀਤਾ ਗਿਆ, ਲੇਕਿਨ ਇਹਨਾਂ ਕਿਸੇ ਉੱਪਰ ਕੋਈ ਪੁਲਿਸ ਅਮਲ ਕੀਤਾ ਹੈ? ਜੀ ਜੀ, ਦੇਖੋ ਸਾਡਾ ਮਜ਼ਹਬ ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਰਾਣਾ ਵੀ ਫਰਮਾਨ ਹੈ ਕਿ ਕੋਈ ਵੀ ਮਜ਼ਹਬ ਹੈ, ਜੀ ਜੀ, ਅਸਾਂ ਨੇ ਇਸਲਾਮ ਇਹ ਦਰਸ ਦੇਣਾ, ਹਜ਼ੂਰ ਪਾਕ ਦਾ ਨਕਸ਼ੇ ਕਦਮ ਉੱਪਰ ਚੱਲੋ, ਉਸ ਨਜ਼ਰੀਏ ਨਾਲ ਹਰ ਕਿਸੇ ਨੇ ਵੀ ਇਬਾਦਤ ਗਾਹ ਉਸਨੂੰ
ਦੇਖੋ ਇਹ ਮੇਰੇ ਮੁਸਲਮਾਨ ਭਰਾ ਨੇ ਉਹਨਾਂ ਦੇ ਕਿੰਨੇ ਅੱਛੇ ਵਿਚਾਰ ਨੇ ਕਹਿ ਰਹੇ ਨੇ ਕਿ ਵੀ ਸਾਡੇ ਨਬੀ ਦਾ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦਾ ਦੋ ਜਹਾਨਾਂ ਦੇ ਵਾਲੀ ਜਿਹੜੇ ਨੇ ਉਹਨਾਂ ਦਾ ਇਹ ਫਰਮਾਨ ਹੈ ਕਿ ਵੀ ਕਿਸੇ ਦੀ ਮਜ਼ਹਬੀ ਜਗ੍ਹਾ ਜਿਹੜੀ ਹੈ ਨਾ ਛੇੜੋ, ਇਸ ਪਿੰਡ ਨਾਲ ਤਿਲਕ ਰੱਖਦੇ ਨੇ, ਇਹ ਵੀ ਕਨਵਰਟਿਡ ਮੁਸਲਮਾਨ ਨੇ, ਔਰ ਇਹਨਾਂ ਦਾ ਜਿਹੜਾ ਹੈ ਉਹ ਇਹਨਾਂ ਦਾ ਵੀ ਮੈਸੇਜ ਲੋਕਾਂ ਵਾਸਤੇ ਇਹੀ ਹੈ ਕਿ ਪਲੀਜ਼ ਇਹ ਦੇਖੋ ਇਹਨਾਂ ਸਥਾਨਾਂ ਨੂੰ ਤਬਾਹ ਮਤ ਕਰੋ, ਇਹਨਾਂ ਸਥਾਨਾਂ ਦੀ ਖਿਆਲ ਰੱਖੋ, ਇਹਨਾਂ ਨੂੰ ਕੇਅਰ ਕਰੋ। ਵੀਕਿਊ ਟਰੱਸਟ ਨੂੰ ਵੀ ਚਾਹੀਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਇਸ ਦੀ ਖੋਜ ਲਾਉਣੀ ਚਾਹੀਦੀ ਹੈ ਔਰ ਆ ਕੇ ਇੱਥੇ ਦੇਖਣ ਕਿ ਵੀ ਇਹਨਾਂ ਦਾ ਕੀ ਹਾਲਤ ਹੈ। ਇਹ ਉਹ ਮੇਨ ਜਗ੍ਹਾ ਹੈ ਜੀ ਜਿਸ ਵਜ੍ਹਾ ਨਾਲ ਇਹ ਸਥਾਨ ਇੱਥੇ ਬਣਾਏ ਗਏ ਨੇ। ਇਹ ਚਵਾ ਜਿਹੜਾ ਹੈ, ਚਵਾ ਤਖ਼ਤ ਪੜੀ ਹੈ, ਇਹ ਜਗ੍ਹਾ ਹੈ ਚਵਾ ਤਖ਼ਤ ਪੜੀ। ਤਖ਼ਤ ਪੜੀ ਇਸ ਗ੍ਰਾਂ ਦਾ ਨਾਮ ਹੈ, ਇਸ ਜਗ੍ਹਾ ਦਾ ਨਾਮ ਹੈ, ਇਸ ਵਿਲੇਜ ਦਾ ਨਾਮ ਹੈ। ਆਓ ਤੁਹਾਨੂੰ ਇਹਦਾ ਅੰਦਰ ਜ਼ਰਾ ਥੋੜ੍ਹਾ ਇਹਨਾਂ ਦਾ ਵਿਜ਼ਿਟ ਕਰਾਵਾਂ ਮੈਂ। ਰਾਜਪੂਤ ਨਾਗੀ ਪਿੰਡ ਕਾਜ਼ੀਆਂ, ਉਸ ਤੋਂ ਬਾਅਦ ਹੈ ਜੀ ਕਾਸ਼ੀ ਰਾਮ ਵਲਦ ਰਾਧਾ ਕਿਸ਼ਨ ਵੇਦ ਕਲਰ, ਇਹ ਕੋਈ ਹਕੀਮ ਸਾਹਿਬ ਨੇ ਕਲਰ, ਠੀਕ ਹੈ ਜੀ, ਕਲਰ ਸਹੀਦਾਂ ਜਿਹੜਾ ਅੱਜ ਕੱਲ੍ਹ ਹੈ। ਇਹ ਲਿਖਿਆ ਜੀ ਨਾਨਕ ਸਿੰਘ ਵਲਦ ਨਾਨਕ ਸਿੰਘ ਜੀ ਬਿਲਕੁਲ ਨਾਨਕ ਸਿੰਘ ਵਲਦ ਸੀਤਲ ਦਾਸ, ਠੀਕ ਹੈ ਜੀ। ਇਹ ਪਿੰਡ ਦਾ ਨਾਮ ਹੈ ਮਲਕਰਾਰ, ਇੱਥੇ ਮਲਕਰਾਰ ਜਿਹੜਾ ਉਹ ਪਿੰਡ ਹੈ। ਇਹ ਕਲਰ ਵੀ ਜਿਹੜਾ ਸ਼ਹਿਰ ਸਾ ਕਾਜ਼ੀਆਂ ਹੈ, ਠੀਕ ਹੈ ਜੀ। ਇਹ ਦੋ ਜਣੀਆਂ ਨੇ ਸੇਵਾ ਕਰਾਈਆਂ, ਇਹ ਸਿੱਖ ਧਰਮ ਦੀਆਂ ਨੇ, ਇੱਕ ਜਿਹੜੀ ਹੈ ਇਹ ਹਿੰਦੂ ਹੈ ਅਮੀਰ ਚੰਦ, ਲੇਕਿਨ ਚੌਥੇ ਤੁਸੀਂ ਖਲੋਤੇ ਹੋਏ, ਠੀਕ ਹੈ ਜੀ, ਬਿਲਕੁਲ। ਇੱਥੇ ਮੂਰਤੀ ਸਥਾਨ ਕੋਈ ਨਹੀਂ, ਬਿਲਕੁਲ ਠੀਕ ਹੈ, ਲਿਹਾਜ਼ਾ ਇਹ ਟੈਂਪਲ ਨਹੀਂ ਹੈ, ਇਸ ਲਈ ਇਸ ਨੂੰ ਤੁਸੀਂ ਨਹੀਂ ਡਿਕਲੇਅਰ ਕਰ ਸਕਦੇ ਹੋ ਕਿ ਇਹ ਮੰਦਿਰ ਨਹੀਂ, ਇਹ ਮੰਦਿਰ ਹੈ। ਅੱਛਾ ਮਿਰਜ਼ਾ ਸਾਹਿਬ ਜੀ, ਫੁੱਲ ਕੋਈ ਰਾਮਲੀਲਾ ਕੋਈ ਰਾਜਲੀਲਾ ਦੇ ਤੇ ਨਹੀਂ ਬਣੇ, ਅਲਬਤਾ ਫੁੱਲ ਜ਼ਰੂਰ ਹੈ ਜੀ, ਫੁੱਲ ਕੱਢੇ ਹੋਏ ਨੇ ਉਹਦੇ, ਬਿਲਕੁਲ ਫਰੋਸ਼ ਸੀ ਪਹਿਲੇ, ਅਸਾਂ ਆਪੂ ਦੇਖਿਆ। ਅੱਛਾ ਮੇਰੀ ਵੀ 78 ਦੀ ਪਦਾਇਸ਼ ਹੈ। ਅੱਛਾ ਸਰਕਲ ਵਿੱਚ ਜਿਹੜੇ ਫੁੱਲ ਬਣੇ ਨੇ, ਹਾਂਜੀ ਇਹ ਫੁੱਲ ਬਣੇ ਨੇ, ਇਹ ਜਿਹੜੇ ਅੱਗੇ ਵੀ ਐਂਸ਼ੀਅੰਟ ਜਿਹੜੇ ਮੈਂ ਦਿਖਾਏ ਨੇ ਜੀ ਜੀ, ਇੱਟ ਦੇ ਵਿੱਚ ਜ਼ਿਆਦਾ ਜਿਹੜੀ ਹੈ ਨਾਨਕ ਸ਼ਾਹੀ ਇਸਤੇਮਾਲ ਹੋਈ ਹੈ, ਜਾਂ ਪੱਥਰ ਦੇਖੋ, ਹਾਂਜੀ ਇਹ ਦੇਖੋ ਤੁਸੀਂ, ਇਹ ਸਟੋਨ ਹੈ, ਗ੍ਰੇ ਸਟੋਨ ਲੱਗਾ ਹੈ, ਲੋਕਲ ਇੱਥੇ ਦਾ ਪੋਰਸ ਸਟੋਨ ਹੈ, ਪੋਰਸ ਸਟੋਨ ਜੀ, ਪੋਰਸ ਸਟੋਨ ਜ਼ਿਆਦਾ ਲੱਗਾ ਹੈ। ਨਾਨਕ ਸ਼ਾਹੀ ਸਿਰਫ ਫਿਨਿਸ਼ਿੰਗ ਵਿੱਚ ਸੀ, ਉਹ ਵੀ ਨਹੀਂ ਨਜ਼ਰ ਆ ਰਹੀ ਹੈ ਇੱਥੇ, ਕਾਲੀਆਂ ਪੜੀਆਂ ਨਜ਼ਰ ਆ ਰਹੀਆਂ ਮੇਰਾ ਸਰ। ਇਹ ਨਾਨਕ ਸ਼ਾਹੀ ਹੈ ਮੇਰੇ ਹੱਥ ਵਿੱਚ, ਇਹ ਨਾਨਕ ਸ਼ਾਹੀ ਇੱਟ ਹੈ ਤੇ ਇਹ ਮੇਰਾ ਹਰ ਫਰਸ਼ ਵਿੱਚ ਇਸਤੇਮਾਲ ਹੋਈ ਹੈ, ਠੀਕ ਹੈ ਠੀਕ ਹੈ। ਥੱਲੇ ਆ ਤੇ ਇਹ ਪਾਰਟਸ ਫਰਸ਼ ਦੇ ਨਜ਼ਰ ਆ ਰਹੇ ਨੇ, ਬਲੈਕ, ਹਾਂਜੀ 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 ਹਾਂਜੀ, ਬਲੈਕ ਜਿਹੜਾ ਬਲੈਕ ਐਂਡ ਵਾਈਟ ਮਾਰਬਲ ਸੀ ਉਹ ਮੋਸਟਲੀ ਯੂਜ਼ ਜਿਹੜਾ ਖਜ਼ਾਨੇ ਦੀ ਤਲਾਸ਼ ਵਿੱਚ, ਖਜ਼ਾਨੇ ਦੀ ਤਲਾਸ਼ ਵਿੱਚ, ਸੋਨੇ ਦੀ ਤਲਾਸ਼, ਇਹ ਅਫਗਾਨੀ ਜਿਨ੍ਹਾਂ ਨੇ ਪਾਕਿਸਤਾਨ ਦਾ ਬੇੜਾ ਗਰਕ ਕੀਤਾ ਹੈ, ਇਹ ਉਹਨਾਂ ਨੇ ਖਜ਼ਾਨੇ ਦੀ ਤਲਾਸ਼ ਕੀਤੀ ਹੈ। ਇਹਨਾਂ ਲੋਕਾਂ ਨੂੰ ਸਾਵਧਾਨ ਰਹਿਣਾ ਚਾਹੀਦਾ, ਇਹਨਾਂ ਨੇ ਹੁਣ ਰੁੱਖ ਕੀਤਾ ਤੁਹਾਡੇ ਵੱਲ ਪਾਸੇ ਦਾ, ਤੁਸੀਂ ਵੀ ਵਾਰ ਐਂਡ ਕੇਅਰਫੁੱਲ ਇਹਨਾਂ ਲੋਕਾਂ ਕੋਲੋਂ, ਇਹ ਦੇਖ ਲਓ ਇਹਨਾਂ ਸਥਾਨਾਂ ਦਾ ਹਾਲ ਇਹਨਾਂ ਲੋਕਾਂ ਨੇ ਕੀ ਕੀਤਾ, ਠੀਕ ਹੈ ਜੀ। 92 ਵਿੱਚ ਨਹੀਂ ਇਹਨਾਂ ਨੂੰ ਡਗਾਇਆ ਗਿਆ, 92 ਦੇ ਵਿੱਚ ਇਹਨਾਂ ਨੂੰ ਬਾਬਰੀ ਮਸਜਿਦ ਦੀ ਸ਼ਹਾਦਤ ਵੇਲੇ ਇਹਨਾਂ ਨੂੰ ਕੁਝ ਨਹੀਂ ਹੋਇਆ, ਲੇਕਿਨ ਹੁਣ ਇਹ ਜਿਹੜੇ ਆਏ ਨੇ ਅਫਗਾਨੀ, ਇਹ ਇਹਨਾਂ ਵਾਸਤੇ ਕੀ ਕਰਦੇ ਪਏ ਨੇ ਜੀ ਜੀ, ਉਹ ਜਿਸ ਤਰ੍ਹਾਂ ਉਹਨਾਂ ਦੱਸਿਆ ਮੁਕਾਮੀ ਲੋਕਾਂ ਨੇ ਦੱਸਿਆ ਕਿ ਰਾਤ ਦੇ ਹਨੇਰੇ ਵਿੱਚ ਦਿਨੇ ਅਗਰ ਕਰਦੇ ਤੇ ਇਹ ਲੋਕ ਕਮ ਅਜ਼ ਕਮ ਕੁਛ ਕਰਦੇ। ਇਹ ਇੱਕ ਉੱਚਾ ਸਥਾਨ ਹੈ ਥੋੜ੍ਹਾ ਜਿਹਾ ਜੀ, ਜਿਸ ਦੇ ਮਤਲਬ ਮੈਨੂੰ ਪਤਾ ਚੱਲਿਆ ਕਿ ਇਹ ਸ਼ਮਸ਼ਾਨ ਘਾਟ ਹੈ। ਇਹ ਉਹ ਜਗ੍ਹਾ ਜੀ ਜਿਹਨੂੰ ਕਿ ਸ਼ਮਸ਼ਾਨ ਘਾਟ ਕਿਹਾ ਜਾਂਦਾ ਸੀ, ਇਹ ਉਹ ਜਗ੍ਹਾ, ਔਰ ਇਹਦੇ ਨਾਲ ਏਰੀਏ ਵਿੱਚ ਪੜੀਆਂ ਨੇ ਚਾਰ ਦੀਵਾਰੀ, ਜਿਸ
ਜਿਸ ਤਰ੍ਹਾਂ ਕੋਈ ਚਾਰ ਦੀਵਾਰੀ ਟਾਈਪ। ਠੀਕ ਠੀਕ ਹੈ ਜੀ, ਇਹ ਦੇਖੋ ਇਹਦੇ ਨਾਲ ਨਾਲ ਪੜੀਆਂ ਨੇ, ਅਤੇ ਉਸ ਵਾਸਤੇ ਇਹਨੂੰ ਤਖ਼ਤ ਪੜੀ ਦਾ ਨਾਮ ਦਿੱਤਾ ਗਿਆ। ਹਾਂਜੀ ਜੀ ਜੀ, ਇਹ ਇੱਕ ਟੈਂਪਲ ਦੂਸਰਾ ਟੈਂਪਲ। ਮੈਂ ਰਸਤੇ 'ਚ ਜਾਂਦਿਆਂ ਤੁਹਾਨੂੰ ਇੱਕ ਇਨਸ਼ੈਂਟ ਬਹੁਤ ਪੁਰਾਣਾ ਖੂਹ ਦਿਖਾਵਾਂਗਾ ਜਿਹੜਾ ਕਿ ਮੁਕੰਮਲ ਪੋਰਸ ਪੱਥਰ ਨਾਲ ਬਣਿਆ ਹੈ, ਔਰ ਪੋਰਸ ਪੱਥਰ ਸਿਰਫ ਮੁਗਲੀਆ ਦੌਰ ਤੋਂ ਪਹਿਲੇ ਯੂਜ਼ ਹੁੰਦਾ ਸੀ। ਇਸ ਦਾ ਮਤਲਬ ਹੈ ਕਿ ਤਖ਼ਤ ਪੜੀ ਪਿੰਡ ਜਿਹੜਾ ਹੈ, ਤਖ਼ਤ ਪੜੀ ਜਿਹੜਾ ਗ੍ਰਾਂ ਹੈ, ਇਹ ਮੁਗਲ ਦੌਰ ਤੋਂ ਪਹਿਲੇ ਵੀ ਆਬਾਦ ਸੀ। ਮਿਰਜ਼ਾ ਸਾਹਿਬ, ਤੁਸੀਂ ਥੋੜ੍ਹਾ ਜਿਹਾ ਦੇ 'ਤੇ ਰੋਸ਼ਨੀ ਪਾਓ ਆ ਕੇ। ਤੁਸੀਂ ਤਖ਼ਤ ਪੜੀ ਬਾਰੇ ਦੱਸ ਰਹੇ ਸੀ ਕਿ ਕੋਈ ਰਾਈਟਰ ਜਿਹੜੇ ਨੇ, ਬੜੀ ਮਸ਼ਹੂਰ ਇੱਕ ਕਿਤਾਬ ਹੈ ਫਾਰਸੀ ਦੀ ਜੀ ਜੀ, ਦੀਵਾਨ ਦੁਨੀ ਚੰਦ ਦੀ ਗਲਬਲ ਲਿਖੀ, ਔਰ ਸਾਰਾ ਖਾਨਦਾਨ ਦੀਵਾਨ ਦੇ ਉਹਦੇ ਤੇ ਫਾਇਜ਼ ਰਿਹਾ। ਦੀਵਾਨ ਦੁਨੀ ਚੰਦ, ਇੱਥੇ ਚੰਦ ਫੈਮਿਲੀ ਬੜੀ ਮਸ਼ਹੂਰ ਰਹੀ ਹੈ। ਮਾਸਟਰ ਤਾਰਾ ਚੰਦ ਜਿਹੜਾ ਬਾਅਦ ਵਿੱਚ ਜਿਹੜਾ ਮਾਸਟਰ ਤਾਰਾ ਸਿੰਘ ਬਣਿਆ, ਠੀਕ ਹੈ ਜੀ, ਇਹ ਉਹਨਾਂ ਦੀ ਹੀ ਲਾੜਾ ਹੈ, ਉਹਨਾਂ ਦੇ ਹੀ ਲੋਕ ਨੇ ਜਿਹੜੇ ਇਸ ਇਲਾਕੇ 'ਚ ਫੈਲੇ ਸਨ। ਬਿਲਕੁਲ, ਔਰ ਉਹਨਾਂ ਨੇ ਉਸ ਕਿਤਾਬ ਦੇ ਵਿੱਚ ਤਖ਼ਤ ਪੜੀ ਦਾ ਜ਼ਿਕਰ, ਫਾਰਸੀ ਕਿਤਾਬ ਦੇ ਵਿੱਚ ਜਿਹੜੀ ਕਿ ਪੰਜਾਬ ਯੂਨੀਵਰਸਿਟੀ ਦੀ ਲਾਇਬ੍ਰੇਰੀ ਦੇ ਵਿੱਚ ਵੀ ਮੌਜੂਦ ਹੈ, ਉਸਦਾ ਇੱਕ ਨੁਸਖਾ, ਔਰ ਮੁਖਤਲਿਫ ਲੋਕਾਂ ਦੇ ਕੋਲ ਵੀ ਮੌਜੂਦ ਹੈ। ਸਹੀ ਹੈ, ਉਹਦੇ ਵਿੱਚ ਉਹਨਾਂ ਨੇ ਇਹਦਾ ਜ਼ਿਕਰ ਕੀਤਾ ਹੈ, ਤਖ਼ਤ ਪੜੀ ਜਾਂ ਤਾਖ ਪੜੀ ਦੇ ਨਾਂ ਤੋਂ ਹੀ ਬਾਜ਼ ਲੋਕ ਇਸਦਾ ਨਾਂ ਜਿਹੜਾ ਨਾ ਉਹ ਬਿਆਨ ਕਰਦੇ ਨੇ। ਸਹੀ, ਉਹ ਸਾਰਾ ਖਾਨਦਾਨ ਗੁਲਿਆਣਾ ਰਹੇ ਨੇ, ਉਹ ਕਿਉਂ ਇਸ ਇਲਾਕੇ ਦੇ ਦੀਵਾਨ ਸਨ, ਉਹਨਾਂ ਨੇ ਆਪਣੀ ਕਿਤਾਬ ਦੇ ਵਿੱਚ ਇਸ ਗ੍ਰਾਂ ਇਸ ਜਗ੍ਹਾ ਦਾ ਜ਼ਿਕਰ ਕੀਤਾ। ਠੀਕ ਜੀ, ਇਹ ਅੱਜ ਦਾ ਦਿਨ ਜਿਹੜਾ ਹੈ, ਸਾਡਾ ਜਗ੍ਹਾ ਜਿਹੜੀ ਹੈ ਤਖ਼ਤ ਪੜੀ ਦੇ ਨਾਮ ਹੈ। ਮੈਂ ਔਰ ਮਿਰਜ਼ਾ ਸਾਹਿਬ